ਹੈਲੋ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੈਲਕਮ ਬੈਕ ਟੂ ਆਰ ਚੈਨਲ ਬਲਿਸਫੁਲ ਫਲੇਵਰਸ। ਮੈਂ ਅਮਨਦੀਪ, ਮੇਰੇ ਨਾਲ ਹੈ ਮੇਰੀ ਛੋਟੀ ਜੀ ਸੂਈ ਸ਼ੈਫ ਮਾਨੋ। ਰੋਜ਼ ਨਾ ਮੈਂ ਆਪਣੇ ਸਾਰੇ ਦਿਨ ਵਿੱਚੋਂ ਥੋੜ੍ਹਾ ਜਿਹਾ ਟਾਈਮ ਇਹਦੇ ਲਈ ਕਰਦੀ ਹਾਂ। ਵੈਸੇ ਤਾਂ ਅਸੀਂ ਸਾਰਾ ਦਿਨ ਇਕੱਠੇ ਰਹਿੰਦੇ ਹਾਂ, ਇਹ ਹਰ ਚੀਜ਼ 'ਚ ਪਾਰਟੀਸਪੇਟ ਕਰਦੀ ਹੈ ਜੋ ਵੀ ਮੈਂ ਕਰ ਰਹੀ ਹੋਵਾਂ, ਬਟ ਸਟਿਲ ਮੈਂ ਥੋੜ੍ਹਾ ਜਿਹਾ ਟਾਈਮ ਇਹਦੇ ਲਈ ਕੱਢਦੀ ਹਾਂ ਜਿਹਦੇ ਵਿੱਚ ਮੈਂ ਕੁਛ ਨਹੀਂ ਕਰ ਰਹੀ ਹੁੰਦੀ ਔਰ ਬੈਠ ਕੇ ਸਿਰਫ ਅਸੀਂ ਗੱਲਾਂ ਕਰਦੇ ਹਾਂ। ਮੈਂ ਇਹਨੂੰ ਹੱਥ ਤੋਂ ਫੀਡ ਖਵਾਉਂਦੀ ਹਾਂ, ਫਿਰ ਅਸੀਂ ਇਕੱਠੇ ਬੈਠ ਕੇ ਕੁਛ ਨਾ ਕੁਛ ਕਰ ਰਹੇ ਹੁੰਦੇ ਹਾਂ। ਕਦੇ ਮੈਂ ਇਹਦੇ ਟੋਇਸ ਠੀਕ ਕਰਕੇ ਦਿੰਦੀ ਹਾਂ ਇਹਨੂੰ ਜਿਹੜੇ ਇਹਦੇ ਟੁੱਟ ਕੇ ਹੁੰਦੇ ਨੇ, ਜਾਂ ਵੈਸੇ ਹੀ ਮੈਂ ਆਪਣਾ ਜਰਨਲ ਲਿਖ ਰਹੀ ਹੁੰਦੀ ਹਾਂ ਅਤੇ ਕੋਲ ਬੈਠ ਕੇ ਮੈਨੂੰ ਦੇਖਦੀ ਹੈ ਜਾਂ ਪੈਨ ਦੇ ਨਾਲ ਖੇਡਦੀ ਹੈ। ਸੋ ਇਹ ਸਾਡੀ ਇੱਕ ਰੂਟੀਨ ਸੈੱਟ ਹੈ ਕਿ ਸਾਰੇ ਦਿਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਅਸੀਂ ਇੱਦਾਂ ਦਾ ਕੱਢਣਾ ਹੁੰਦਾ ਹੈ ਜਿਹੜਾ ਕਿ ਮੈਂ ਸਿਰਫ ਇਹਨੂੰ ਹੀ ਦੇਣਾ, ਹੋਰ ਕੁਛ ਨਹੀਂ ਉਸ ਟਾਈਮ ਕਰ ਰਹੀ ਹੁੰਦੀ, ਮੈਂ ਸਿਰਫ ਇਹਨੂੰ ਹੀ ਉਹ ਟਾਈਮ ਦੇ ਰਹੀ ਹੁੰਦੀ ਹਾਂ। ਔਰ ਇਹ ਬਹੁਤ ਜ਼ਰੂਰੀ ਵੀ ਹੈ, ਖਾਸ ਕਰ ਜਦੋਂ ਤੁਹਾਡੇ ਘਰ ਪੈਰਟਸ ਹੋਣ। ਜਿਸ ਤਰ੍ਹਾਂ ਛੋਟੇ ਬੱਚੇ ਹੁੰਦੇ ਇਹਨਾਂ ਨੂੰ ਵੀ ਉਸੇ ਤਰੀਕੇ ਨਾਲ ਕੇਅਰ ਦੀ ਜ਼ਰੂਰਤ ਹੈ ਔਰ ਤੁਹਾਡੇ ਟਾਈਮ ਦੀ ਜ਼ਰੂਰਤ ਹੈ। ਇਹ ਆਪਣੇ ਆਪ ਨਹੀਂ ਖੇਲ ਸਕਦੇ ਡੌਗਸ ਔਰ ਕੈਟਸ ਦੀ ਤਰ੍ਹਾਂ। ਇਹਨਾਂ ਨੂੰ ਹਮੇਸ਼ਾ ਤੁਹਾਡੀ ਲੋੜ ਪੈਂਦੀ ਹੈ ਕਿ ਤੁਸੀਂ ਇਹਨਾਂ ਦੇ ਨਾਲ ਖੇਡੋ। ਹੁਣ ਜਦੋਂ ਮੈਂ ਇਹਨੂੰ ਹੈਂਡ ਫੀਡ ਕਰਦੀ ਹਾਂ ਅਤੇ ਇਹਦਾ ਹੱਥਾਂ ਤੋਂ ਜਿਹੜਾ ਡਰ ਹੈ ਨਾ, ਕਿਸੇ ਦੇ ਵੀ ਹੱਥ ਤੋਂ ਉਹ ਡਰ ਨਿਕਲ ਜਾਂਦਾ ਹੈ। ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਇਹ ਬਹੁਤ ਜ਼ਿਆਦਾ ਸੋਸ਼ਲ ਰਹਿੰਦੀ ਹੈ, ਫਰੈਂਡਲੀ ਰਹਿੰਦੀ ਹੈ ਅਤੇ ਕਿਸੇ ਦੇ ਕੋਲ ਵੀ ਚਲੇ ਜਾਂਦੀ ਹੈ। ਜੇ ਕੋਈ ਇਹਦੇ ਅੱਗੇ ਹੱਥ ਕਰੇ ਨਾ, ਇਹ ਉਹਦੇ ਕੋਲ ਚਲੇ ਜਾਂਦੀ ਹੈ ਆਰਾਮ ਨਾਲ। ਸੋ ਜੇ ਤੁਹਾਡੇ ਘਰ ਵੀ ਪੈਟ ਬਰਡਸ ਹੈ ਨਾ, ਤਾਂ ਬਹੁਤ ਜ਼ਰੂਰੀ ਹੈ। ਹੁਣ ਰਾਈਟ ਨਾਓ ਮੈਂ ਨਾਲ ਆਪਣੇ ਜਰਨਲ ਦੇ ਵਿੱਚ ਰੈਸਿਪੀ ਲਿਖ ਰਹੀ ਹਾਂ। ਮੇਰੀ ਇੱਕ ਰੂਟੀਨ ਹੈ ਕਿ ਮੈਂ ਆਪਣੇ ਪੋਜ਼ੀਟਿਵ ਔਰ ਨੈਗੇਟਿਵ ਥੋਟਸ ਦੇ ਨਾਲ ਜੋ ਵੀ ਮੈਂ ਕੁਛ ਕਰਨਾ ਹੁੰਦਾ ਨਾ, ਕੁਛ ਨਿਊ, ਚਾਹੇ ਆਰਟ ਐਂਡ ਕਰਾਫਟ ਦੇ ਰਿਗਾਰਡਿੰਗ ਹੈ, ਚਾਹੇ ਹੋਮ ਡਿਕੋਰ ਦੇ ਰਿਗਾਰਡਿੰਗ ਹੈ, ਔਰ ਜਾਂ ਫਿਰ ਕੋਈ ਵੀ ਰੈਸਿਪੀ ਜਿਹੜੀ ਮੈਂ ਰਿਕਾਰਡ ਕਰਨੀ, ਫਿਰ ਸਭ ਤੋਂ ਪਹਿਲਾਂ ਆਪਣੇ ਜਰਨਲ 'ਚ ਉਹਦੇ ਬਾਰੇ 'ਚ ਜ਼ਰੂਰ ਲਿਖਦੀ ਹਾਂ ਵੀ ਮੈਂ ਕੀ ਬਣਾਉਣਾ ਹੈ, ਉਹ 'ਚ ਮੈਂ ਕੀ ਇੰਗਰੀਡੀਅੰਟਸ ਯੂਜ਼ ਕਰ ਰਹੀ ਹਾਂ। ਸੋ ਸੇਮ ਮੈਂ ਅੱਜ ਕਰ ਰਹੀ ਹਾਂ ਕਿ ਮੈਂ ਆਪਣਾ ਰੈਸਿਪੀ ਆਫ ਦਾ ਡੇ ਲਿਖ ਰਹੀ ਹਾਂ। ਅੱਜ ਦੀ ਰੈਸਿਪੀ ਮੇਰੀ ਹੈਗੀ ਹੈ ਮਾਨੋ ਦੇ ਨਾਲ ਝੂਠਾ ਮੂਠਾ ਅੱਛੂ ਸਨੀਜ਼ ਖੇਲਦੇ ਮੈਨੂੰ ਸੱਚੀ ਮੁੱਚੀ ਛਿੱਕਾਂ ਆਉਣੀਆਂ ਸਟਾਰਟ ਹੋ ਗਈਆਂ। ਸੋ ਅੱਜ ਦੀ ਮੇਰੀ ਰੈਸਿਪੀ ਹੈਗੀ ਹੈ ਵਰਤ ਵਾਲੇ ਆਲੂ। ਮੈਂ ਰੋਸਟਡ ਪੋਟੇਟੋ ਬਣਾ ਰਹੀ ਹਾਂ ਜਿਨ੍ਹਾਂ ਨੂੰ ਮੈਂ ਪੈਨ ਰੋਸਟ ਕਰਾਂਗੀ। ਬਹੁਤ ਸਿੰਪਲ ਜੀ ਰੈਸਿਪੀ ਹੈ। ਵੈਸੇ ਤਾਂ ਨਵਰਾਤਰੀ ਸਪੈਸ਼ਲ ਰੈਸਿਪੀ ਹੈ, ਬਟ ਇਹ ਆਪਾਂ ਉੱਦਾਂ ਵੀ ਬਣਾ ਕੇ ਖਾ ਸਕਦੇ ਹਾਂ ਕਿਉਂਕਿ ਇਹ ਬਹੁਤ ਹੀ ਹੈਲਦੀ ਸਨੈਕ ਹੈ। ਇਹਨੂੰ ਆਪਾਂ ਈਵਨਿੰਗ ਸਨੈਕ ਕੰਸੀਡਰ ਕਰ ਸਕਦੇ ਹਾਂ, ਮੋਰਨਿੰਗ ਬ੍ਰੇਕਫਾਸਟ ਕੰਸੀਡਰ ਕਰ ਸਕਦੇ ਹਾਂ। ਬਹੁਤ ਸਿੰਪਲ ਜੀ ਰੈਸਿਪੀ ਹੈ, ਕੁਇਕਲੀ ਬਣ ਜਾਂਦੀ ਹੈ ਔਰ ਇਹਦੇ ਵਿੱਚ ਇੰਗਰੀਡੀਅੰਟਸ ਵੀ ਬਹੁਤ ਸਿੰਪਲ ਜਿਹੇ ਚਾਹੀਦੇ ਨੇ। ਹੁਣ ਕਿਉਂਕਿ ਨਵਰਾਤਰੀ ਸਪੈਸ਼ਲ ਆਪਾਂ ਰੈਸਿਪੀ ਬਣਾ ਰਹੇ ਹਾਂ ਅਤੇ ਇਹਦੇ ਵਿੱਚ ਆਪਾਂ ਨੋਰਮਲ ਕੁਕਿੰਗ ਆਇਲ ਨਹੀਂ ਯੂਜ਼ ਕਰਾਂਗੇ, ਨਾ ਹੀ ਨੋਰਮਲ ਰੈਗੂਲਰ ਵਾਲਾ ਜਿਹੜਾ ਆਇਓਡੀਨ ਵਾਲਾ ਸਾਲਟ ਹੁੰਦਾ ਉਹ ਯੂਜ਼ ਕਰਾਂਗੇ। ਇੰਸਟੈਡ ਆਫ ਦੈਟ ਆਪਾਂ ਆਇਲ ਵੀ ਦੂਸਰਾ ਯੂਜ਼ ਕਰਾਂਗੇ ਐਂਡ ਸਾਲਟ ਵੀ ਸਿੰਦਾ ਨਮਕ ਯੂਜ਼ ਕਰਾਂਗੇ। ਸਿੰਦਾ ਨਮਕ ਦੇ ਹੈਲਥ ਬੈਨੀਫਿਟਸ ਵੀ ਬਹੁਤ ਜ਼ਿਆਦਾ ਨੇ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗੀ। ਫਿਲਹਾਲ ਮੈਂ ਆਪਣੀ ਛੁਟੰਕੀ ਦੇ ਨਾਲ ਸਨੀਜ਼ ਖੇਲਣਾ ਇਹਨੂੰ ਬਹੁਤ ਪਸੰਦ ਹੈ ਕਿ ਜਦੋਂ ਮੈਂ ਆਛੂ ਕਰਦੀ ਹਾਂ ਅਤੇ ਅੱਗੋਂ ਮੈਨੂੰ ਰਿਪਲਾਈ ਕਰਦੀ ਹੈ ਨਾ ਮਾਨੋ, ਹੈ ਨਾ। ਮਾਨੋ ਦੇ ਨਾਲ ਤੇ ਖੇਡੀਆਂ ਹੋ ਗਈਆਂ, ਹੁਣ ਆਪਾਂ ਫੋਕਸ ਕਰਦੇ ਹਾਂ ਆਪਣੀ ਰੈਸਿਪੀ ਦੇ ਉੱਤੇ। ਸਭ ਤੋਂ ਪਹਿਲਾਂ ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਆਇਲ ਲੈ ਲੈਣਾ ਹੈ। ਮੈਂ 2 ਟੇਬਲ ਸਪੂਨ ਪੀਨਟ ਆਇਲ ਲਿਆ ਹੈ, ਯਾਨੀ ਕਿ ਮੂੰਗਫਲੀ ਦਾ ਤੇਲ। ਮੂੰਗਫਲੀ ਦੇ ਤੇਲ ਦਾ ਸਮੋਕਿੰਗ ਪੁਆਇੰਟ ਬਹੁਤ ਘੱਟ ਹੁੰਦਾ ਹੈ, ਇਸ ਲਈ ਇਹ ਬਹੁਤ ਜਲਦੀ ਗਰਮ ਹੋ ਜਾਂਦਾ ਹੈ। ਇਸ ਲਈ ਜਦੋਂ ਆਪਾਂ ਮੂੰਗਫਲੀ ਦੇ ਤੇਲ ਨਾਲ ਕੁਕਿੰਗ ਕਰਨੀ ਹੈ ਤਾਂ ਆਲਵੇਜ਼ ਮੀਡੀਅਮ ਟੂ ਲੋ ਦੇ ਵਿੱਚ ਹੀ ਰੱਖਣਾ ਹੈ। ਜਦੋਂ ਗਰਮ ਹੋ ਗਿਆ ਤੇਲ, ਉਹਦੇ ਵਿੱਚ ਆਪਾਂ ਪਾਇਆ ਥੋੜ੍ਹਾ ਜਿਹਾ ਜੀਰਾ ਫਟਾਫਟ ਭੁੰਨਿਆ ਗਿਆ ਅਤੇ ਨਾਲ ਹੀ ਮੈਂ ਐਡ ਕਰ ਦਿੱਤਾ ਬਰੀਕ ਕੱਟਿਆ ਹੋਇਆ ਅਦਰਕ ਔਰ ਹਰੀ ਮਿਰਚ। ਇਹਨੂੰ ਹਲਕਾ ਜਿਹਾ ਆਪਾਂ ਕੁੱਕ ਕਰਨਾ ਹੈ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਬਰਾਊਨ ਕਰਨਾ ਕਿ ਜਸਟ ਹਲਕਾ ਜਿਹਾ ਭੁੰਨਿਆ ਹੋਇਆ ਟੇਸਟ ਆ ਜਾਏ। ਅਤੇ ਜਦੋਂ ਆਪਣਾ ਅਦਰਕ ਔਰ ਹਰੀ ਮਿਰਚ ਭੁੰਨ ਗਈ ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਰॉ ਪੀਨਟਸ, ਕੱਚੀ ਵਾਲੀ ਜਿਹੜੀ ਮੂੰਗਫਲੀ ਦੀ ਗਿਰੀ ਹੁੰਦੀ ਹੈ ਨਾ, ਉਹ ਵਾਲੀ। ਮੈਂ ਆਲਵੇਜ਼ ਰੱਖਦੀ ਹਾਂ ਕਿਉਂਕਿ ਮੈਨੂੰ ਕੱਚੀ ਮੂੰਗਫਲੀ ਬਹੁਤ ਪਸੰਦ ਹੈ, ਖਾਸ ਕਰ ਗੁਜਰਾਤੀ ਦਾਲ ਦੇ ਵਿੱਚ ਜਾਂ ਫਿਰ ਪੋਹਾ ਵਗੈਰਾ ਜਾਂ ਹੋਰ ਵੀ ਬਹੁਤ ਰੈਸਿਪੀਜ਼ 'ਚ ਮੈਨੂੰ ਯੂਜ਼ ਕਰਦੀ ਰਹਿੰਦੀ ਹਾਂ, ਇਸ ਲਈ ਮੈਂ ਆਲਵੇਜ਼ ਰੱਖਦੀ ਹਾਂ। ਬਟ ਜੇ ਤੁਹਾਡੇ ਕੋਲ ਇਹ ਵਾਲੀ ਨਹੀਂ ਹੈਗੀ ਤਾਂ ਤੁਸੀਂ ਰੈਗੂਲਰ ਵਾਲੀ ਮੂੰਗਫਲੀ ਵੀ ਯੂਜ਼ ਕਰ ਸਕਦੇ ਹੋ। ਫਿਰ ਉਹਨੂੰ ਤੁਸੀਂ ਹਲਕਾ ਰੋਸਟ ਕਰਨਾ ਹੈ
ਇਹਨੂੰ ਜੇ ਤੁਸੀਂ ਕੱਚੀ ਯੂਜ਼ ਕਰ ਰਹੇ ਹੋ ਤਾਂ ਥੋੜ੍ਹਾ ਜ਼ਿਆਦਾ ਭੁੰਨਣਾ, ਜਦੋਂ ਤੱਕ ਕਿ ਉਹਦਾ ਛਿਲਕਾ ਥੋੜ੍ਹਾ ਸੈਪਰੇਟ ਨਾ ਹੋਣਾ ਸਟਾਰਟ ਹੋ ਜਾਏ। ਔਰ ਜਦੋਂ ਹੋ ਗਿਆ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਬੋਇਲ ਕੀਤੇ ਹੋਏ। ਮੈਂ 2 ਆਲੂ ਯੂਜ਼ ਕੀਤੇ ਨੇ, ਬੋਇਲ ਕਰਕੇ ਉਹਨਾਂ ਨੂੰ ਕਿਊਬਸ ਵਿੱਚ ਕੱਟ ਲਿਆ ਹੈ। ਅਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਪੈਨ ਨਾਲ ਹੀ ਹਿਲਾਵਾਂਗੇ ਸੋ ਦੈਟ ਕਿ ਜਿਹੜੇ ਆਲੂ ਹੈ ਉਹ ਆਪਣੇ ਮੈਸ਼ ਨਾ ਹੋ ਜਾਣ ਅਤੇ ਟੁੱਟਣ ਨਾ ਉਹ ਪ੍ਰੋਪਰ। ਅਤੇ ਜੇ ਆਪਾਂ ਸਪੈਚੂਲਾ ਜਾਂ ਫਿਰ ਕੋਈ ਵੀ ਕੜਛੀ ਯੂਜ਼ ਕਰਾਂਗੇ ਤਾਂ ਬਹੁਤ ਲਾਈਟਲੀ ਯੂਜ਼ ਕਰਨੀ ਹੈ ਕਿ ਇਹਨਾਂ ਦੇ ਪੀਸਿਸ ਟੁੱਟਣ ਨਾ। ਹੁਣ ਇਹਦੇ ਉੱਪਰ ਮੈਂ ਐਡ ਕੀਤਾ ਹੈ ਸੇਂਧਾ ਨਮਕ, ਕਿਉਂਕਿ ਮੈਂ ਵਰਤ ਵਾਲੇ ਬਣਾ ਰਹੀ ਹਾਂ, ਯਾਨੀ ਕਿ ਨਵਰਾਤਰੀ ਵਾਲੇ ਬਣਾ ਰਹੇ ਹਾਂ, ਉਹ 'ਚ ਰੈਗੂਲਰ ਸਾਲਟ ਨਹੀਂ ਆਪਾਂ ਯੂਜ਼ ਕਰ ਸਕਦੇ, ਸਿਰਫ ਸੇਂਧਾ ਨਮਕ ਵਗੈਰਾ ਜਾਂ ਰੌਕ ਸਾਲਟ ਯੂਜ਼ ਕਰ ਸਕਦੇ ਹਾਂ, ਇਸ ਲਈ ਮੈਂ ਸੇਂਧਾ ਨਮਕ ਯੂਜ਼ ਕੀਤਾ ਹੈ। ਨਮਕ ਪਾ ਕੇ ਹਲਕਾ ਜਿਹਾ 'ਚ ਆਪਾਂ ਨਿੰਬੂ ਨਿਚੋੜ ਲਾਂਗੇ, ਆਲਮੋਸਟ ਲਾਈਕ 7 to 8 ਡ੍ਰੌਪਸ ਲੈਮਨ ਦੀਆਂ ਹੋਣੀਆਂ ਚਾਹੀਦੀਆਂ ਬਸ। ਓਕੇ, ਡ੍ਰੌਪਸ ਨੂੰ ਐਡ ਕਰਨ ਤੋਂ ਬਾਅਦ ਆਪਾਂ ਅੱਛੀ ਤਰ੍ਹਾਂ ਦੁਬਾਰਾ ਇੱਦਾਂ ਹਿਲਾ ਕੇ ਇਹਨੂੰ ਕੁੱਕ ਕਰਾਂਗੇ ਜਦੋਂ ਤੱਕ ਕਿ ਇਹਦੀਆਂ ਸਾਈਡਸ ਜਿਹੜੀਆਂ ਹੈਗੀਆਂ ਉਹ ਬਰਾਊਨ ਨਾ ਹੋਣੀਆਂ ਸਟਾਰਟ ਹੋ ਜਾਣ। ਜਦੋਂ ਆਪਣੇ ਆਲੂ ਬਰਾਊਨ ਹੋਣੇ ਸਟਾਰਟ ਹੋ ਗਏ ਫਿਰ ਆਪਾਂ ਇਹ 'ਚ ਧਨੀਆ ਪਾਵਾਂਗੇ ਅਤੇ ਦੁਬਾਰਾ ਇਹਨੂੰ 1 ਮਿੰਟ ਲਈ ਰੋਸਟ ਕਰ ਲਾਂਗੇ। ਤੁਸੀਂ ਚਾਹੋ ਤਾਂ ਜ਼ਿਆਦਾ ਰੋਸਟ ਵੀ ਕਰ ਸਕਦੇ ਹੋ, ਕ੍ਰਿਸਪੀ ਕਰਨੇ ਨਾ, ਅਤੇ ਥੋੜ੍ਹਾ ਹੋਰ ਰੋਸਟ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ ਜੇ ਤੁਹਾਨੂੰ ਬਰਾਊਨ ਜੇ ਪਸੰਦ ਹੈ। ਮੈਂ ਥੋੜ੍ਹਾ ਮਿਡਲ ਜੇ 'ਚ ਰੱਖਿਆ ਕਿਉਂਕਿ ਅੱਜ ਮੇਰਾ ਜ਼ਿਆਦਾ ਮੂਡ ਨਹੀਂ ਸੀ ਕ੍ਰਿਸਪੀ ਕਰਨ ਦਾ, ਬਟ ਕਈ ਵਾਰੀ ਮੈਂ ਕ੍ਰਿਸਪੀ ਵੀ ਕਰ ਲੈਂਦੀ ਹਾਂ। ਔਰ ਬਸ ਫਿਰ ਆਪਾਂ ਇਹਦੇ ਨਾਲ ਇੱਕ ਰੱਖਾਂਗੇ ਲੈਮਨ ਵੈਜ ਔਰ ਥੋੜ੍ਹਾ ਜਿਹਾ ਧਨੀਆ ਉੱਪਰ ਗਾਰਨਿਸ਼ ਲਈ ਪਾਵਾਂਗੇ ਔਰ ਆਪਣੇ ਵਰਤ ਵਾਲੇ ਰੋਸਟਡ ਪੋਟੇਟੋਸ ਰੈਡੀ ਹੈ। ਇਹ ਬਹੁਤ ਹੀ ਹੈਲਦੀ ਸਨੈਕ ਹੈ ਕਿਉਂਕਿ ਜਿਹੜਾ ਮੂੰਗਫਲੀ ਦਾ ਤੇਲ ਹੁੰਦਾ ਹੈ ਉਹ ਵੀ ਬਹੁਤ ਹੈਲਦੀ ਹੁੰਦਾ ਹੈ, ਪਲੱਸ ਇਹਦੇ ਵਿੱਚ ਆਪਾਂ ਰॉ ਪੀਨਟਸ ਜਿਹੜੀਆਂ ਯੂਜ਼ ਕੀਤੀਆਂ ਉਹ ਹਾਈ ਪ੍ਰੋਟੀਨ ਹੁੰਦੀਆਂ ਅਤੇ ਬੋਡੀ ਨੂੰ ਪ੍ਰੋਟੀਨ ਵੀ ਮਿਲਦਾ ਹੈ। ਪਲੱਸ ਆਪਾਂ ਵਿੱਚ ਕੋਈ ਵੀ ਮਸਾਲੇ ਨਹੀਂ ਐਡ ਕਰਦੇ, ਇਸ ਲਈ ਇਹ ਸਟਮਕ ਲਈ ਵੀ ਬਹੁਤ ਈਜ਼ੀ ਰੈਸਿਪੀ ਹੈ, ਆਪਣੀ ਪੈਲੇਟ ਲਈ ਬਹੁਤ ਸੂਦਿੰਗ ਜੀ ਰੈਸਿਪੀ ਹੈ ਜਿਹਨੂੰ ਤੁਸੀਂ ਈਜ਼ੀਲੀ ਕੰਸੀਡਰ ਕਰ ਸਕਦੇ ਹੋ ਬ੍ਰੇਕਫਾਸਟ ਔਰ ਈਵਨਿੰਗ ਸਨੈਕ ਦੇ ਲਈ। ਇਹ ਸੀ ਆਪਣੇ ਵਰਤ ਵਾਲੇ ਰੋਸਟਡ ਪੋਟੇਟੋਸ, ਪੈਨ ਰੋਸਟਡ ਪੋਟੇਟੋਸ। ਜੇ ਰੈਸਿਪੀ ਅੱਛੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਨਾਲ ਦੀ ਨਾਲ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੁਸੀਂ ਆਪਣੀ ਫੀਡਬੈਕ ਨੀਚੇ ਕਮੈਂਟ ਸੈਕਸ਼ਨ ਵਿੱਚ ਵੀ ਦੇ ਸਕਦੇ ਹੋ। ਅਤੇ ਜੇ ਤੁਸੀਂ ਮੇਰੀਆਂ ਰੈਸਿਪੀਜ਼ ਦੇ ਰਿਗਾਰਡਿੰਗ ਜਾਂ ਵੈਸੇ ਹੀ ਮੇਰੀ ਲਾਈਫ ਰਿਗਾਰਡਿੰਗ ਰੀਲਸ ਵਗੈਰਾ ਜਾਂ ਸ਼ਾਰਟ ਵੀਡੀਓਜ਼ ਦੇਖਣ 'ਚ ਇੰਟਰਸਟਿਡ ਹੋ ਤਾਂ ਮੇਰੇ ਇੰਸਟਾਗ੍ਰਾਮ ਔਰ ਟਿਕਟੋਕ ਨੂੰ ਵੀ ਸਬਸਕ੍ਰਾਈਬ ਕਰ ਲਓ।